की लिखिया जी ने नावल नाटक कवितावां लिखियां इन्हां नूं बेटा छोटियां कवितावां दे महान कवि भी कहा जांदा है। इन्हां दा जन्म 5 सितंबर 1872 नूं ते अमृतसर विच होया। इन्हां दे पिता नाम चरण सिंह, मां दा नाम सरदारनी उत्तम कौर। बहुत सारियां कवितावां लिखियां जिवें लहरां दे हार, मटर खुलारे, बिजलियां दे हार, राणा सूरज सिंह, मेरे साईयों जी। मेरे साईयों जी उन्होंने बेटा साहित्य अकादमी वालों जिहड़ा कि पुरस्कार भी दिता गया, सन्मानित किया गया ते इन्हां नूं पद्म भूषण नां दी उपाधि नाल जिहड़ा कि सन्मानित किया गया। इसी भाई वीर सिंह के बारे जिन्होंने कि कविता लिखी समा।
भाई वीर सिंह समझ आ गया बेटा सबनों, ऑनलाइन बच्चे क्लियर हो गया पुत्र सबनों, ऑनलाइन स्टूडेंट भाई वीर सिंह के बारे पता लग गया बेटा। ओके बुक का नाम है, कविता की बुक का नाम है। ठीक है हूँ बेटा असी कविता ध्यान सुनिए। ठीक है कविता दे मीनिंग आ सकते हैं, किसी भी शब्द का मीनिंग पूछ सकते हैं। ठीक कविता की सतर पूरी करो, भाव की लाइन पूरी करो, डैश देखे। ठीक है ये की समझाया गया। ठीक हम कविता करांगे समा कविता। समा कविता कि लिखी हुई है सब तो पहले था भाई वीर सिंह की। ठीक है एक एक लाइन का मीनिंग करांगे तो हरेक वर्ड का तुहानू उहदा अर्थ पता होना चाहिए, किसी भी शब्द का अर्थ पूछ सकते हैं। ठीक है रही वास्ते घत, समय ने एक ना मनी, वास्ते घत का मीनिंग है तरले करना मिन्नता करना। हुण तुहानू मीनिंग भी दोनों पता होने चाहिए है, वास्ते घत का मीनिंग तरले भी पता होना चाहिए, मिन्नता करना भी पता हो सकता है, क्योंकि एमसीक्यूज दे भी तरले करना भी आ सकता है मिन्नता करना भी आ सकता है, ये ऑप्शन हो सकता है उड़ा देड़ा दोनों भी, इस करके दोनों मीनिंग पता होने चाहिए। ठीक है रही वास्ते कदा बेटा रेस, रही वास्ते घत, वास्ते घत का की मीनिंग है तरले करना ते मिन्नता करनी, वास्ते घत का की मीनिंग है तरले करना ते दूसरा मीनिंग है मिन्नता करनी। ठीक है रही वास्ते घत, समय ने एक ना मनी, कवि की कह रहा है किसी रूप च कह रहे हैं, जी कविता है उन्हें इसी रूप च लिखी है, मैं भी तुम्हें पता लग जाए कवि जी कविता है किस रूप च बयान की है अपने आप नू इसी रूप च, इस कविता दे विच कवि ने अपने आप नू किस रूप च बयान किया है, इसी रूप च बयान किया है। ठीक है तो समय की महत्ता मैं दसे क्या है रही वास्ते घत, वास्ते घत मैंने पता लग गया, समय ने एक ना मनी, एक ना मनी भाव की समय ने ठीक है कवि दी एक भी गल ना सुनी। नेक्स्ट है फड़फड़ रही तरीक, तरीक का मीनिंग है खिंचना, तरीक का की मीनिंग है खिंचना, हरेक वर्ड का मीनिंग ध्यान ना देखो। समय खिसकाई कन्नी, समा जेड़ा की कन्नी का मीनिंग है पल्ला, कन्नी का की मीनिंग है पल्ला कन्नी। ठीक है रही पल्ला यानी कि दुपट्टा जी पल्ला। ठीक है रही वास्ते का, समय ने एक मनी, फड़फड़ रही तरीक, तरीक मतलब खिंचना, समय खिसकाई करनी, पर जेड़ा की ये समा जेड़ा की ये पल्ला छुड़ा के हथों निकल गया, भाव की वह हाथ नहीं आया, किवे न सकी रो अटक जो पाए पन्नी, अटक का मीनिंग है रुकावट, अटक का की मीनिंग है रुकावट, हरेक शब्द का मीनिंग पता हो, एमसीक्यूज आने हैं, लॉन्ग क्वेश्चन नहीं आने। ठीक है अटक मतलब रुकावट, कवि ने समय के रस्ते बहुत सारिया रुकावटा खड़िया कीतिया, त्रिखे अपने वेग, त्रिखे मतलब तेज, हरेक वर्ड का तीन ध्यान, त्रिखे मतलब तेज, तिखे अपने वेग, वेग का मीनिंग है चाल, गति चाल, गया टप बन्ने बन्नी, बन्ने बन्ने की में सारिया सीमावां, बन्ने बन्नी सीमावां हदा, भाव की जो समा है सारिया सीमावां हदा नू पार करके अगे ही अगे निकलता गया, एक एक शब्द का मीनिंग क्लियर होना चाहिए। ठीक है वंशिका बेटा सुनो, हो अजय संभाल समय नू, हो अजय कवि की कह रहा, हो अजय किनू कह रहा, मनुख नू कि हले भी टाइम है, तू समय की संभाल कर, समय के मुताबिक काम कर, कर सफल उड़ंदा जावे, उड़ंदा मतलब उड़दा, उड़ंदा का मीनिंग है उड़दा, कर सफल उड़ंदा जावे, जावना मतलब जांदा पे। ठीक है जो समा है
ਉਹ ਲਗਾਤਾਰ ਹੱਥੋਂ ਉੱਡਦਾ ਹੀ ਜਾ ਰਿਹਾ ਹੈ। ਇਹ ਠਹਿਰਨ ਜਾਂਚ ਨਾ ਜਾਣਦਾ, ਇਹ ਸ਼ਬਦ ਕੇ ਲਈ ਵਰਤਿਆ ਗਿਆ ਹੈ ਸਮੇਂ ਲਈ। ਇਹ ਸ਼ਬਦ ਕੇ ਲਈ ਆਇਆ ਸਮੇਂ ਲਈ। ਸਮਾਂ ਠਹਿਰਨਾ ਮਤਲਬ ਰੁਕਣਾ, ਠਹਿਰਨ ਦਾ ਕੀ ਮੀਨਿੰਗ ਹੈ ਰੁਕਣਾ। ਜਿਹੜਾ ਸਮਾਂ ਹੈ ਉਹ ਰੁਕਣਾ ਨਹੀਂ ਜਾਣਦਾ। ਇਹ ਸ਼ਬਦ ਕਵੀ, ਇਹ ਸ਼ਬਦ ਸਮੇਂ ਲਈ। ਲੰਘ ਗਿਆ ਮੁੜ ਨਾ ਆਉਂਦਾ, ਆਉਂਦਾ ਦਾ ਮੀਨਿੰਗ ਹੈ ਆਉਂਦਾ। ਕੌਣ ਲੰਘ ਗਿਆ? ਸਮਾਂ। ਠੀਕ ਹੈ, ਲੰਘ ਕੌਣ ਲੰਘ ਗਿਆ ਹੈ? ਸਮਾਂ, ਭਾਵ ਕਿ ਜਿਹੜਾ ਸਮਾਂ ਇੱਕ ਵਾਰ ਲੰਘ ਗਿਆ ਵਾਪਿਸ ਨਹੀਂ ਆਉਂਦਾ। ਕਲੀਅਰ ਹੋਇਆ ਬੇਟਾ ਤੁਹਾਡੇ? ਪਹਿਲੇ ਹੈ ਬੇਟਾ ਛੋਟੀ ਜਿਹੀ ਕਵਿਤਾ, ਪਰ ਇਹ ਨਹੀਂ ਸਮਝਣਾ ਵੀ ਇਹਦਾ ਆਪਾਂ ਕੇਂਦਰੀ ਭਾਵ ਤਾਂ ਕਰ ਹੀ ਲਵਾਂਗੇ, ਨਹੀਂ, ਕਿਉਂਕਿ ਤੁਹਾਨੂੰ ਪਤਾ ਹੁਣ MCQs ਆਣੇ, MCQs ਆਣੇ ਨਾ, ਇਸ ਲਈ ਬੇਟਾ MCQ ਤੁਹਾਨੂੰ ਜੇ ਤਾਂ ਹੀ ਸਮਝ ਆਣਗੇ ਅਗਰ ਤੁਹਾਨੂੰ ਇੱਕ ਇੱਕ ਸ਼ਬਦ ਦਾ ਮੀਨਿੰਗ ਜਿਹੜਾ ਕਲੀਅਰ ਹੋਏਗਾ। ਕਿਉਂਕਿ ਕਿਸੇ ਵੀ ਸ਼ਬਦ ਦਾ ਮੀਨਿੰਗ ਪੁੱਛ ਸਕਦੇ ਆ, ਜਾਂ ਸਤਰ ਪੂਰੀ ਕਰੋ, ਸਮਝ ਲੱਗ ਗਈ ਕਿ ਹੁਣ ਸਤਰ ਪੂਰੀ ਕਰੋ ਕਿਸਾ ਆਣਾ। ਹਾਂ ਹਾਂ ਮੈਂ ਤੁਹਾਨੂੰ ਦੱਸੀ ਹੁਣ। ਹੋਰ ਸੁਣੋ, ਜਿਵੇਂ ਕਰ ਸਫਲ, ਕਰ ਸਫਲ ਡੈਸ਼, ਕਰ ਸਫਲ ਡੈਸ਼ ਜਾਂਦਾ। ਆਪਸ਼ਨ ਬੋਲਦੀਆਂ, ਆਮਦਾ, ਠਹਿਰਨ, ਜਾਂਦਾ, ਉੜੰਦਾ। ਉੜੰਦਾ ਆਪਸ਼ਨ ਕੀ ਆਣਾ? ਐ ਵਾਲਾ ਮੀਨਿੰਗ, ਸਤਰ ਪੂਰੀ ਕਰੋ, ਲਾਈਨ ਪੂਰੀ ਕਰੋ। ਹਾਂ ਪੂਰੀ ਅੱਗੇ, ਇਹ ਅਗਲੀ ਸਤਰ, ਇਹ ਡੈਸ਼ ਜਾਂਚ, ਇਹ ਡੈਸ਼ ਜਾਣਨਾ ਡੈਸ਼। ਆਪਸ਼ਨ ਦੇਖੋ ਕਿਸ ਤਰ੍ਹਾਂ, ਆਪਸ਼ਨ ਹੈ ਜਾਣਦਾ, ਪੂਰਾ ਆਪਸ਼ਨ ਠਹਿਰਨ, ਇਹ ਪੂਰਾ ਆਪਸ਼ਨ ਆ ਗਿਆ। ਠੀਕ ਹੈ, ਐੜਾ, ਲੰਘ ਜਾਂਦਾ, ਕੀੜੀ, ਠਹਿਰਨ ਜਾਣਦਾ, ਸੱਸਾ, ਕੂੜਾ ਤੇ ਕੀੜੀ ਦੋਨੋਂ। ਇਹਦਾ ਆਪਸ਼ਨ ਕਿਹੜਾ ਕਰੈਕਟ ਹੈ? ਈੜੀ। ਠੀਕ ਹੈ, ਈੜੀ ਆਪਸ਼ਨ, ਠਹਿਰਨ। ਦੇਖੋ ਇਹ ਆਪਸ਼ਨ ਦੋਨੇ ਸੇਮ ਹੀ ਸੀ ਪਰ ਉਲਟੇ ਲਿਖੇ ਹੈ। ਠੀਕ ਹੈ, ਜਾਂਦਾ ਪਹਿਲੇ ਨਹੀਂ ਆਉਣਾ, ਜਾਂਦਾ ਬਾਅਦ ਚ ਆਉਣਾ, ਇਸ ਤਰ੍ਹਾਂ ਵੀ ਹੋ ਸਕਦਾ। ਠੀਕ ਹੈ, ਇਹ ਠਹਿਰਨ ਜਾਂਚ ਨਾ ਜਾਣਦਾ। ਠੀਕ ਹੈ, ਇਸ ਕਰਕੇ ਇਹ ਜਾਂਦਾ ਜਾਂਚ ਨਾ ਠਹਿਰਨ ਨਹੀਂ ਆਉਣਾ, ਇਹ ਵੀ ਧਿਆਨ ਨਾਲ ਦੇਖਣਾ। ਠੀਕ ਹੈ, ਦੋਨੇ ਬੋਥ ਵੀ ਲਿਖਤੇ, ਯਾਨੀ ਕਿ ਦੋਨੇ ਵੀ ਆਸਰੇ, ਉਹ ਗਲਤ ਹੋ ਗਏ ਨਾ। ਠੀਕ ਹੈ, ਇਸ ਲਈ ਕਰੈਕਟ ਆਪਸ਼ਨ ਕਿਹੜਾ? ਠਹਿਰਨ ਤੇ ਜਾਂਦਾ, ਇਸ ਤਰ੍ਹਾਂ ਉਲਟੇ ਵੀ ਲਿਖ ਕੇ ਆਸਰੇ ਪੁੱਠੇ ਵੀ। ਠੀਕ ਹੈ ਬੇਟਾ, ਆਨਲਾਈਨ ਸਟੂਡੈਂਟ ਬੇਟਾ ਕਲੀਅਰ ਹੋਇਆ? ਕਿਸ ਤਰ੍ਹਾਂ ਆਣੇ ਕੁਸ਼ਚਨ? ਯੈਸ ਬੇਟਾ, ਫਸਟ ਕੁਸ਼ਚਨ ਦਾ ਆਨਸਰ ਦਿਓ। ਭਾਈ ਵੀਰ ਸਿੰਘ ਨੇ, ਭਾਈ ਵੀਰ ਸਿੰਘ ਨੇ ਕਿਹੜੀ ਕਿਹੜੀ ਕਵਿਤਾ ਲਿਖੀਆਂ? ਠੀਕ ਹੈ, ਵਿਸਾਖੀ ਦਾ ਮੇਲਾ, ਐੜਾ ਉੜਾ ਆਪਸ਼ਨ। ਠੀਕ ਹੈ, ਭਾਈ ਵੀਰ ਸਿੰਘ ਨੇ ਕਿਹੜੀ ਕਵਿਤਾ? ਉੜਾ ਆਪਸ਼ਨ, ਵਿਸਾਖੀ ਦਾ ਮੇਲਾ, ਐੜਾ ਸਮਾਂ, ਕੀੜੀ ਕੀੜੀ, ਉੜਾ ਦੇ ਐੜਾ ਦੋਨੇ, ਉੜਾ ਦੇ ਐੜਾ ਦੋਨੇ, ਤੇ ਸੱਸਾ ਕੋਈ ਨੀ, ਦੋਨੇ ਕਿੱਦਾਂ ਆ ਗਏ ਬੇਟਾ? ਵਿਸਾਖੀ ਦਾ ਮੇਲਾ ਤਾਂ ਧਨੀ ਦਾ ਚਾਤਰੀ ਵੀ ਲਿਖੀ ਹੋਈ ਹੈ। ਠੀਕ ਹੈ, ਇਸ ਤਰ੍ਹਾਂ ਵੀ ਆਣੇ ਹੈ। ਠੀਕ ਹੈ, ਸਮਾਂ ਦੇਖੋ, ਭਾਈ ਵੀਰ ਸਿੰਘ ਨੇ ਕਿਹੜੀ ਕਵਿਤਾ ਲਿਖੀ? ਠੀਕ ਹੈ, ਜਿਵੇਂ ਊੜਾ ਆਪਸ਼ਨ ਹੈ, ਮੈਂ ਲਿਖਣ ਲੱਗੀ ਹਾਂ, ਸਮਾਂ,
विसाखी का मेला और सस्ता कोई नहीं कह रहा, ठीक है पूरे वाला ऑप्शन, ठीक है नहीं। नेक्स्ट है सेकंड क्वेश्चन बेटा, सत्व कोई भी लाइन दे के देखो, हाँ कोई भी लाइन दे के, हाँ लंग गया डैश डैश आमदा, लंग गया डैश आमदा, ठीक है जी, उड़ा ऑप्शन है, पूरा ऑप्शन है, मुड़ के पूरा ऑप्शन, मुड़ के एड़ा ना मुड़ एड़ी जांच ना देन सस्सा ना मुड़ के, ना मुड़ के, ठीक है ना करेक्ट, हाँ ठीक है, एक देखो लंघ गया मुड़ के आंदा, ये तो बंदे नहीं पिया, लंघ गया मुड़ के आंदा, जब लंघ जाता दोबारा एंड है नहीं, देखो जब तुम एमसी कुछ पढ़ोगे भी ना, वो एमसी नु बीच लगा के देखना, ठीक है वेट, वो एमसी क्यू नु बीच लगा के देखना कि लगान दे ना सही सेंस निकल रही है, तभी क्लियर हो जाता, ठीक है नहीं भी याद ना जो पिछले फिट करोगे, आ देखो लंघ गया ना गुड़ आंदा, ठीक है अभी नहीं बन रहा, लंघ गया जांच ना आंदा, ठीक है लंघ गया ना मुड़ के आंदा, ठीक है इस तरह ऑप्शन आने, ओके बेटा क्लियर है बेटा, दिसंबर, ठीक है नेक्स्ट क्वेश्चन, अटक सुनो बेटा, अटक तो की भाव है, ठीक है क्वेश्चन है कि अटक, एक सेकंड ऑप्शन सुनना फिर दसना, अटक तो की भाव है, ऑप्शन है चेड़ा रुक ना सकता हुए, पूरा ऑप्शन है जेड़ा रुक ना सकता हुए, ऐड़ा है जिसनु रोकिया जा सके, जो सदा स्थिर रहे, जो दुनिया तो चला जावे या मर जावे, जेड़ा रुक ना सकता हुए, जिसनु रोकिया जा सके, जो सदा स्थिर होवे कि जो मर गया होवे, जिसनु रोकिया जा सके जी, ऑप्शन लिखा लगी है फिर दसना, जेड़ा जेड़ा रुक ना सकता होवे, ठीक है ऐड़ा जिसनु रोकिया जावे, ऑप्शन देखो दिव्यांशी बेटा, ईडी जो सदा स्थिर रहे, सस्ता कोई भी नहीं लिख रहे, चलो हूं इतने दसो तो केड़ा ऑप्शन है, केड़ा ऑप्शन करेक्ट है, कोई नहीं एनी ऑनलाइन स्टूडेंट, ऑनलाइन स्टूडेंट उड़ा, चलो होर बच्चे ऑनलाइन फिक्स है ना, अटक दा मीनिंग की है, अटक दा भाव है जिहड़ी जिहनूं असीं रोक नहीं सकदे, बिना रुके हुए जिहड़ा अगे निकलदा जांदा है,
ਹੁਣ ਕਿਹੜਾ ਆਪਸ਼ਨ ਠੀਕ ਹੋਏਗਾ ਪੂਰਾ ਪੂਰਾ ਜਿਹੜਾ ਰੁਕ ਨਾ ਸਕਦਾ ਹੋਵੇ ਸਮਾਂ ਰੁਕਣਾ ਨਹੀਂ ਜਾਣਦਾ ਅਟਕ ਠੀਕ ਹੈ ਕਿਹੜਾ ਆਪਸ਼ਨ ਠੀਕ ਹੈ ਜਿਹੜਾ ਰੁਕ ਨਾ ਸਕਦਾ ਹੋਏ ਹੁਣ ਦੇਖਿਆ ਇਸ ਤਰ੍ਹਾਂ ਆਪਸ਼ਨ ਆਣੀ ਹੈ ਕਲੀਅਰ ਹੈ ਬੇਟਾ ਸਾਨੂੰ ਨੋਟ ਕਰੋ ਨਾਲ ਨਾਲ ਕਲੀਅਰ ਹੈ ਬੇਟਾ ਸਾਨੂੰ ਸਮਾਂ ਕਵਿਤਾ ਕਵੀ ਨੇ ਆਪਣੇ ਆਪ ਨੂੰ ਕਿਸ ਰੂਪ ਵਿੱਚ ਪੇਸ਼ ਕੀਤਾ ਹੈ ਇਸਤਰੀ ਰੂਪ ਵਿੱਚ ਕਿਸ ਨੂੰ ਵੇਖਦਾ ਹੈ ਇਸਤਰੀ ਰੂਪ ਵਿੱਚ ਆਦਮੀ ਕਵਿਤਾ ਦੇ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ ਨੈਕਸਟ ਹੈ ਸਮਾਂ ਕਵਿਤਾ ਵਿੱਚ ਕਵੀ ਨੇ ਸਮੇਂ ਦਾ ਕਿਹੜਾ ਸੁਭਾਅ ਬਿਆਨ ਕੀਤਾ ਹੈ ਸਥਿਰ ਸਥਿਰ ਚਲਾਇਮਾਨ ਧੀਮੀ ਚਾਲ ਤੇਜ਼ ਚਾਲ ਚਲਾਇਮਾਨ ਜਿਹੜਾ ਚੱਲਦਾ ਰਵੇ ਚਲਾਇਮਾਨ ਠੀਕ ਹੈ ਇੱਥੇ ਸਥਿਰ ਹੈ ਚਲਾਇਮਾਨ ਧੀਮੀ ਚਾਲ ਜਿਹੜਾ ਸਮਾਂ ਚੱਲਦਾ ਰਵੇ ਸਮੇਂ ਦੇ ਕਿਹੜੇ ਸੁਭਾਅ ਨੂੰ ਦੱਸਿਆ ਹੈ ਸਥਿਰ ਹੈ ਜਿਹੜਾ ਫਿਕਸ ਹੋਵੇ ਇੱਕ ਜਗ੍ਹਾ ਰੁਕ ਖੜਿਆ ਹੋਇਆ ਚਲਾਇਮਾਨ ਜਿਹੜਾ ਚੱਲਦਾ ਰਵੇ ਹੌਲੀ ਮਤਲਬ ਸਲੋ ਕੋਈ ਨੀ ਸਮਾਂ ਕੀ ਹੈ ਚਲਾਇਮਾਨ ਹੈ ਜਿਹੜਾ ਲਗਾਤਾਰ ਚੱਲਦਾ ਰਹਿੰਦਾ ਹੈ ਜਿਹੜਾ ਕਦੇ ਵੀ ਰੁਕਦਾ ਨਹੀਂ ਹੈ ਕਲੀਅਰ ਹੈ ਬੇਟਾ ਸਾਨੂੰ ਕੁਐਸਚਨ ਠੀਕ ਹੈ ਨੈਕਸਟ ਹੈ ਹੁਣ ਮੀਨਿੰਗ ਮੀਨਿੰਗ ਹੈ ਤ੍ਰਿੱਖੇ ਸ਼ਬਦ ਦਾ ਕੀ ਅਰਥ ਹੈ ਤ੍ਰਿੱਖੇ ਹਾਂ ਤੇਜ ਤ੍ਰਿੱਖੇ ਮਤਲਬ ਤੇਜ ਹਾਂ ਆਪਸ਼ਨ ਹੈਗੀ ਤੇ ਜਾਂਦਾ ਸ਼ਬਦ ਦਾ ਕੀ ਅਰਥ ਹੈ ਜਾਂਦਾ ਜਾਗਦਾ ਜਾਣਦਾ ਜਾਂਦਾ ਕਿ ਜਾਣਾ ਜਾਣਦਾ ਜਾਣਦਾ ਨੰਨੇ ਨਾਲ ਨਾਣੇ ਨਾਲ ਜੱਜੇ ਨੂੰ ਕਰਨਾ ਨਾਣਾ ਦੱਦੇ ਨੂੰ ਕਰਨਾ ਜਾਣਦਾ ਨੈਕਸਟ ਹੈ ਜਾਣਦਾ ਅਜੋਕੇ ਸਮੇਂ ਨੂੰ ਅੱਜ ਦੇ ਸਮੇਂ ਨੂੰ ਕਿਵੇਂ ਕਾਮਯਾਬ ਕੀਤਾ ਜਾ ਸਕਦਾ ਹੈ ਅੱਜ ਦੇ ਸਮੇਂ ਨੂੰ ਅਸੀਂ ਕਿਵੇਂ ਕਾਮਯਾਬ ਕਰ ਸਕਦੇ ਹਾਂ ਮਿਹਨਤ ਕਰਕੇ ਸਮੇਂ ਦੇ ਮੁਤਾਬਿਕ ਕੰਮ ਕਰਕੇ ਕੋਈ ਸ਼ੁਭ ਕੰਮ ਕਰਕੇ ਉਪਰੋਕਤ ਸਾਰੇ ਸਾਰੇ ਮਿਹਨਤ ਕਰਕੇ ਵੀ ਆਏਗਾ ਸਮੇਂ ਦੇ ਮੁਤਾਬਿਕ ਕੰਮ ਕਰਕੇ ਜਾਂ ਸ਼ੁਭ ਕੰਮ ਕਰਕੇ ਸਾਰੇ ਠੀਕ ਹੈ ਕਲੀਅਰ ਹੈ ਬੇਟਾ ਇਸ ਤਰ੍ਹਾਂ ਦੇ ਕੁਐਸਚਨ ਆਉਣੇ ਤੁਹਾਨੂੰ ਸਮਾਂ ਕਵਿਤਾ ਦੇ ਵਿੱਚੋਂ ਤੇ ਭਾਈ ਵੀਰ ਸਿੰਘ ਦੇ ਵਿੱਚੋਂ ਕਲੀਅਰ ਹੈ ਬੇਟਾ ਤੇ ਨੈਕਸਟ ਟੌਪਿਕ ਹੈ ਤੁਹਾਡਾ ਅਣਡਿੱਠਾ ਵਾਰਤਕ ਪੈਰਾ ਠੀਕ ਹੈ ਵਾਰਤਕ ਪੈਰਾ ਜਦੋਂ ਵੀ ਆਵੇ ਆ ਵਾਰਤਕ ਪੈਰਾ ਦੋ ਵਾਰੇ ਐਗਜ਼ਾਮ ਦੇ 10 ਮਾਰਕਸ ਦੇ ਠੀਕ ਹੈ ਐ ਨਹੀਂ ਬੜਾ ਈਜ਼ੀ ਹੋਏਗਾ ਠੀਕ ਹੈ ਵਾਰਤਕ ਪੈਰ ਨੂੰ ਧਿਆਨ ਨਾਲ ਪੜ੍ਹਨਾ ਪੜ੍ਹ ਕੇ ਆਨਸਰ ਦੇਣੇ ਹੁਣ ਜ਼ਰੂਰੀ ਨਹੀਂ ਹੈ ਜਿਹੜਾ ਪੈਰੇ ਦੇ ਵਿੱਚ ਜੋ ਸ਼ਬਦ ਲਿਖਿਆ ਹੈ ਉਹ ਸ਼ਬਦ ਕੁਐਸਚਨ ਦੇ ਵਿੱਚ ਚੇਂਜ ਹੋ ਸਕਦਾ ਹੈ ਠੀਕ ਹੈ ਉਹਦਾ ਮੀਨਿੰਗ ਸੇਮ ਹੋਏਗਾ ਨਾਈਨਥ ਕਲਾਸ ਹੈ ਐਮਸੀਕਿਊ ਠੀਕ ਹੈ ਜ਼ਰੂਰੀ ਨਹੀਂ ਉਹੀ ਵਾਲਾ ਵਰਡ ਜਿਹੜਾ ਕੀ ਹੈ ਕੁਐਸਚਨ ਦੇ ਵਿੱਚ ਹੋਵੇ ਉਹਦਾ ਸਿਮਿਲਰ ਮੀਨਿੰਗ ਵੀ ਹੋ ਸਕਦਾ ਹੈ ਸਮਾਨ ਅਰਥ ਮੀਨਿੰਗ ਠੀਕ ਹੈ ਅਣਡਿੱਠਾ ਵਾਰਤਕ ਬੜਾ ਧਿਆਨ ਨਾਲ ਪੜ੍ਹਨਾ ਹੈ ਤੇ ਤੁਹਾਨੂੰ ਉਹਦਾ ਮੀਨਿੰਗ ਵੀ ਪਤਾ ਹੋ ਜਾਏ ਜ਼ਰੂਰੀ ਜਿਹੜਾ ਕੁਐਸਚਨ ਆਉਣਾ ਹੈ ਉਹੀ ਵਾਲਾ ਸੇਮ ਜਿਹੜਾ ਕਿ ਮੀਨਿੰਗ ਉਹਦੇ ਸ਼ਬਦ ਵਿੱਚ ਦਿੱਤਾ ਹੋਏਗਾ ਕਿਸੇ ਵੀ ਸ਼ਬਦ ਦਾ ਮੀਨਿੰਗ ਪੁੱਛ ਸਕਦੇ ਹੈ ਕੋਈ ਗ੍ਰਾਮਰ ਰਿਲੇਟਡ ਹੋ ਸਕਦਾ ਹੈ ਠੀਕ ਹੈ ਜਾਂ ਕੋਈ ਘੁਮਾ ਕੇ ਇਸ ਤਰ੍ਹਾਂ ਦਾ ਕੁਐਸਚਨ ਪੁੱਛ ਸਕਦੇ ਇਸ ਲਈ ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਫਿਰ ਐਮਸੀਕਿਊ ਦੇ ਟਿੱਕ ਲਗਾਉਣੇ ਤੇ ਅਣਡਿੱਠੇ ਪੈਰੇ ਬੇਟਾ ਐਗਜ਼ਾਮ ਦੇ ਵਿੱਚ ਦੋ ਆਉਣੇ ਹੈ ਵਾਰਤਕ ਪੈਰੇ ਇੱਕ ਅਣਡਿੱਠੀ ਕਾਰਟ ਕੋਈ ਤਿੰਨ ਆਉਣੇ ਹੈ ਦੋ ਅਣਡਿੱਠੇ ਵਾਰਤਕ ਪੈਰੇ ਠੀਕ ਹੈ ਇੱਕ ਅਣਡਿੱਠੀ ਕਾਰਟ ਕੋਈ ਇਹ ਵਾਰਤਕ ਪੈਰਾਂ ਮੈਂ ਤੁਹਾਨੂੰ ਕਰਵਾਵਾਂਗੀ ਟਾਈਮ ਹੋ ਗਿਆ ਜੀ ਠੀਕ ਹੈ ਮੈਂ ਤੁਹਾਨੂੰ ਕੁਐਸਚਨਸ ਕਰਾ ਦਿੰਦੀ ਹਾਂ ਠੀਕ ਹੈ ਟੈਸਟ ਵਿੱਚ ਆਉਣਾ ਨਹੀਂ ਅਣਡਿੱਠਾ ਵਾਰਤਕ ਪੈਰਾ ਧਿਆਨ ਨਾਲ ਪੜ੍ਹਨਾ ਤੇ ਸਾਰੇ ਬੱਚਿਆਂ ਨੇ ਟੈਸਟ ਜ਼ਰੂਰ ਦੇਣਾ ਠੀਕ ਹੈ ਅਗਰ ਕਿਸੇ ਨੂੰ ਟੈਸਟ ਦੇ ਮਾਰਕਸ ਐਡ ਹੋਣੇ ਹੈ ਪ੍ਰੋਪਰ ਟੈਸਟ ਰਿਕਾਰਡ ਹੈ ਸਾਡੇ ਕੋਲੋਂ ਤੇ ਉਹ ਟੈਸਟ ਕੋ ਦੀ ਪਿਕ ਖਿੱਚ ਕੇ ਨਾ ਮੈਂ ਤੁਹਾਡੇ ਪੇਰੈਂਟਸ ਵਾਲੇ ਗਰੁੱਪ ਵਿੱਚ ਪਾਉਣੀ ਪੇਰੈਂਟਸ ਨੂੰ ਪਤਾ ਲੱਗ ਜਾਏ ਕਿਹੜੇ ਕਿਹੜੇ ਬੱਚਿਆਂ ਨੇ ਟੈਸਟ ਦਿੱਤਾ ਨਹੀਂ ਮੈਂ ਸਕਰੀਨਸ਼ਾਟ ਖਿੱਚ ਕੇ ਤੁਹਾਡੇ ਪੇਰੈਂਟਸ ਵਾਲੇ ਗਰੁੱਪ ਵਿੱਚ ਸੈਂਡ ਕਰ ਦੇਣਾ ਇਹ ਘੱਟੋ ਘੱਟ ਵੀ 13 to 14 ਸਟੂਡੈਂਟ 9th ਦੇ ਟੈਸਟ ਨਹੀਂ ਦਿੰਦੇ
ਤੋ ਪੈਨ ਪੇਪਰ ਟੈਸਟ ਹੈ ਐਕਟੀਵਿਟੀ ਤੁਹਾਡੇ ਇੱਕ ਪਾਰਟ ਹੈ ਐਗਜ਼ਾਮ ਦਾ ਪ੍ਰੋਪਰ ਟੈਸਟ ਹੀ ਕੋ ਲੱਗਾ ਹੋਇਆ ਬੇਟਾ ਉਹਦਾ ਪੁਰਾਣੇ ਮੇਰੇ ਕੋਲ ਹੈਗੇ ਮੇਰੇ ਕੋਲ ਬੇਟਾ ਸਾਰੇ ਹਾਂ